ਇੰਦਰ ਵਰਗੇ ਤੇ ਕੁਲਵੰਤ ਸੰਧੂ ਇੱਕ ਉਹ ਜੋ ਮੂੰਹ ਚ ਮਾਫੀ ਮੰਗੇ ਮਾਫੀ ਨੂੰ ਤੂੰ ਜੱਜਾ ਯਾਰ ਏਡਾ ਖਾਵੇ ਆ ਸਾਡੀਆਂ ਸ਼ਰਤਾਂ ਨੇ ਜਿਵੇਂ ਇੱਕ ਬੰਦੇ ਨੇ ਕੱਲ ਬਿਆਨ ਦਿੱਤਾ ਉਹ ਕਹਿੰਦਾ ਮਾਫੀ ਮੰਗੇ ਸਾਤੋਂ ਵੀ ਮਾਫੀ ਨੂੰ ਤੁਸੀਂ ਯਾਰ ਕਿਹੜੇ ਜੱਜ ਹੋ ਜਿਹੜੀਆਂ ਤੁਸੀਂ ਗਲਤੀਆਂ ਕੀਤੀਆਂ ਫਿਰ ਉਹ ਮਾਫੀ ਕਿੱਥੋਂ ਮੰਗੋਗੇ ਤੁਸੀਂ खिताब दिते गदार है धिमका धिमका गदार कौन है वफादार कौन है फैसला तवरीख करूगी एक गल अफसोस होंगे यार बजुर्ग बापू हरदीप सिंह डिडवा जिदा 25 साल का पोता शहीद हो गया ते ओ थोड़े अगे हथ बंदा फिरदा कदे नौजवान आगे भी पुत चुप कर जो कोई ना कट्ठे हो साडे किसानां दीआं जानां जा चुकी हैं ते तुसी उस राजे खिलाफ लड़ रहे हो जेड़ा 300 मौतां तो बाद तुसी हक मंगदे आं आपां ओह तां अपनी अपनी अखां दे दो अथरू नहीं अजे तक दिते इस अंदोलन नूं उस बंदे ने सानूं रद्द करवाउण लई मीटिंगां कीतीआं ओह 11 सरकार नाल किड्डा वड्डा मसला है जिहदे लई 11 मीटिंगां हो रहीआं ने बेसिट्टा ने ते इत्थे साडे नौजवानां नूं स्टेज उत्ते लैके आउणा है इस गल वास्ते 9 मीटिंगां हो जाण बापू हरदीप सिंह डिवडवा की अगवाई के पिछले दिन मोगे तो सिंघू बार्डर तक मार्च भी लैके गए और यतन किया एक मुठ होवे बाकी हुण 3 आगू ने साडे जिन्हां दे उत्ते जिम्मेवारी पाई गई है संयुक्त मोर्चे ने डल्लेवाल साहब ने दर्शनपाल ने सिरसा जी ने सो मैं समझदा इन्हां तिन्नां नूं तुरंत वड्डा फैसला जिहड़ा सुना देना चाहीदा है तां जो लोकां विच जिहड़ी माड़ी मोटी निराशता है वह भी दूर हो जाए इन्ना टाइम लाउणा इह मैनूं समझ नहीं आउंदी कि किहड़े आगुआ का हंकार हैगा मैनूं पता लग रहा है जिथों तक 3 बंदे हैगे ने सत श्री अकाल दोस्तों मैं कुलविंदर सिंह एक बार फिर तो हाजिर हाँ अज्ज दे अपडेट्स की लड़ी दे विच तुहाडे लई कुछ वड्डे कुछ खास अपडेट लैके इसलिए सारे दोस्तों नूं रिक्वेस्ट है वीडियो दे नाल अखीर तक बने रहना क्योंकि कुछ वड्डे खुलासे कुछ खास अपडेट सामने आए ने ते बिना तुहाडा ज़्यादा समां लई आपां शुरू करदे हां अज्ज दे अपडेट्स की लड़ी नूं दोस्तों जिवें कि सब नूं पता ही है कि लखा सदाणा ते दीप सिद्धू नूं किसान जथेबंदियां दे विच शामिल करन दे लई पिछले काफ़ी लंबे समय तो किसान जथेबंदियां दे नाल पंजाबी सिंगर अते कुछ समाजसेवियां वल्लों लगातार मीटिंगां हो रही ने ते हाले तक भी कोई ठोस सिट्टा सामने नहीं आया जिथे कि किसान जथेबंदियों वालों एक 3 मैंबरी कमेटी बनाई गई है इस गल ते फैसला करन दे लई कि लखा सदाणा स्टेज ते कदों शामिल होवेगा पर उस जो कमेटी है उस वालों भी हाले तक कोई ऐलान नहीं किया गया जिथे कि किते ना किते एक बार फिर तो नौजवानों का इन्हां किसान आगुआं दे नाल एक तरीके दे नाल पेचा फसदा हुआ दिखाई दे रहा है जिथे कि एक सिख प्रचारक भाई हरजिंदर सिंह जी माझी ने किसान जथेबंदियों की स्टेज तो ही उन्होंने खरिया खरिया सुनाईया ने ते मीडिया के सामने आके भी कुछ बड़े खुलासे किए ने उन्होंने अपडेट्स वाल तुहानू लैके चलांगे ते कुछ होर भी खास अपडेट तुहाडे नाल अज्ज दे अपडेट्स की लड़ी दे विच सांझे करांगे इसलिए सारे दोस्तों नू रिक्वेस्ट है वीडियो के नाल अखीर तक बने रहना ते इस तो पहला कि तुहानू माझी जी की इस वीडियो वाल लैके चलीए सारे दोस्तों नू एक रिक्वेस्ट है जेकर तुसीं भी दीप सिद्धू अते लखे सदाणे की सपोर्ट के विच हो तो उन्होंने हक के विच जो हैशटैग की मुहिम चल रही है सोशल मीडिया से यानी कि हैशटैग फ्री दीप सिद्धू तो हैशटैग वी सपोर्ट लखा सदाणा इन्हां हैशटैग्स दे नाल ज़्यादा तो ज़्यादा कमेंट करके तुसीं भी इन्हां दोवां दे हक दे विच आवाज़ बुलंद कर सकते हो सो आओ पहला तुहानूं लै चलदे आं भाई हरजिंदर सिंह माझी दे किसान जथेबंदियों तो स्टेज तो दिते गए एक भाषण वाल जिथे कि उन्होंने कुछ खरिया खरिया गल्लां किसान आगुआं दे सामने सुनाईआं गईआं ते माझी जी दी इस वीडियो तो बाद कुछ होर भी खास अपडेट तुहाडे नाल सांझे करांगे इसलिए तुसीं लगातार वीडियो दे नाल बने रहना जिस लैवल दे उत्ते पहुंच चुके हैं ओह असी किसे ने भी कल्पना नहीं सी कीती जदों अंदोलन वड्डा हो जाए जदों लोकां दा इकट्ठ वड्डा हो जाए तां इहदे नाल आगुआं दी जिम्मेवारी बहुत ज्यादा वध जांदी है इस करके जदों अंदोलन पूरे जोबन ते सी तां यकदम इस तरह का घटनाक्रम वापर गया कि दो पारे पेश किए गए कि एक नौजवान एक बुजुर्ग उन्हां पारियां नूं मिटाउण वास्ते एक उस कारजोग शख्सियत आपां सारे परिवारां मेरे बैठियां बुजुर्गो नौजवान भराओ मेरियो भैणो माता जी नोट करियो अपने 20
ਆਪਣੇ ਮੇਨ ਰੋਡ ਤੇ ਉੱਤੇ ਐਕਸੀਡੈਂਟ ਹੋ ਗਿਆ ਜਿੰਨਾ ਚਿਰ 20-22 ਸਾਲ ਦਾ ਨੌਜਵਾਨ ਪੁੱਤ ਆਪਣੇ ਘਰੇ ਆ ਕੇ ਸਾਹਮਣੇ ਸਾਬਤਾ ਨਹੀਂ ਖੜ ਜਾਂਦਾ ਉਹਨਾਂ ਸਮਾਂ ਮਾਪਿਆਂ ਨੂੰ ਫਿਕਰ ਛਿੜਿਆ ਰਹਿੰਦਾ ਹੈ ਜਿਹਦਾ ਐਕਸੀਡੈਂਟ ਹੋਇਆ ਕਿਤੇ ਆਪਣਾ ਨਾ ਹੋਵੇ ਇੱਕ ਉਹ ਬਾਪੂ ਜਿਹਦਾ 25 ਸਾਲ ਦਾ ਨੌਜਵਾਨ ਪੁੱਤ ਕਿਸਾਨੀ ਅੰਦੋਲਨ ਦੇ ਦੌਰਾਨ ਨੌਜਵਾਨ ਕਿਸਾਨੀ ਅੰਦੋਲਨ ਦੇ ਦੌਰਾਨ ਪੁਲਿਸ ਨੇ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਹੋਵੇ ਇਹਦੇ ਬਾਵਜੂਦ ਬਾਪੂ ਹਰਦੀਪ ਸਿੰਘ ਡਿਵਡਵਾ ਦੇ ਕੋਲ ਇਹ ਹੁਣ ਸਾਡੀ ਪ੍ਰਾਪਰਟੀ ਨਹੀਂ ਨਵਨੀਤ ਸਿੰਘ ਪੂਰੇ ਕਿਸਾਨੀ ਅੰਦੋਲਨ ਦੀ ਪ੍ਰਾਪਰਟੀ ਹੈ ਔਰ ਉਸ ਤੋਂ ਬਾਅਦ ਮੈਨੂੰ ਕਈ ਵਾਰੀ ਬੜੀ ਸ਼ਰਮ ਇਸ ਗੱਲੋਂ ਆਉਂਦੀ ਹੈ ਕਿ ਇੱਕ ਬਜ਼ੁਰਗ ਬਾਪੂ ਕਦੇ ਤਾਂ ਕਿਸਾਨ ਆਗੂਆਂ ਕੋਲ ਜਾ ਕੇ ਉਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਨੌਜਵਾਨਾਂ ਨੂੰ ਕਰਾਰੇ ਚ ਲੈ ਲਓ ਕਦੇ ਨੌਜਵਾਨਾਂ ਨੂੰ ਜਾ ਕੇ ਕਹਿੰਦੇ ਕਿ ਪੁੱਤ ਨਹੀਂ ਆਪਾਂ ਅੰਦੋਲਨ ਜਿੱਤਣੇ ਤੁਸੀਂ ਨੀਵੇਂ ਹੋ ਜਾਓ ਤੇ ਮੈਨੂੰ ਲੱਗਦਾ ਇਹਨਾਂ ਦੱਸੋ ਦੇਖੋ ਪੁਰਾਣਾ ਮਨਾਇਆ ਸਾਰੇ ਸਤਿਕਾਰਯੋਗ ਨੇ ਪਰ ਨਾ ਤਾਂ ਕਿਸਾਨ ਜਥੇਬੰਦੀਆਂ ਦਾ ਕੋਈ ਆਗੂ ਨਾ ਕੋਈ ਪਰਿਵਾਰਕ ਮੈਂਬਰ ਅਜੇ ਤੱਕ ਮੇਰੇ ਧਿਆਨ ਵਿਚ ਨਹੀਂ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਕਿਸੇ ਦੀ ਜਾਨ ਨਿਕਲੀ ਹੈ ਅਜੇ ਅਸੀਂ ਸਭ ਦੀ ਚੜ੍ਹਦੀ ਕਲਾ ਚਾਹੁੰਦੀ ਹਾਂ ਤੇ ਇੱਛਾ ਵੀ ਨਹੀਂ ਇਹਨਾਂ ਦੀ ਜਾਨ ਨਿਕਲੇ ਇਹ ਸਾਡੇ ਆਗੂ ਹੈ ਨਾ ਸਾਡੇ ਜਿਹੜੇ 980 ਕਹਾਉਂਦੇ ਆ ਸਾਡੇ ਵੀ ਘਰ ਦਾ ਕੋਈ ਪਰਿਵਾਰਕ ਮੈਂਬਰ ਨਹੀਂ ਗਿਆ ਤੁਸੀਂ ਵੇਖੋ ਜਿਨ੍ਹਾਂ ਦੇ ਪਰਿਵਾਰ ਦਾ ਇੱਕ ਨੌਜਵਾਨ ਚੜ੍ਹਾਈ ਕਰ ਗਿਆ ਇਹਦੇ ਬਾਵਜੂਦ ਇਹ ਬਜ਼ੁਰਗ ਬਾਪੂ ਜਿਸ ਦਿਨ ਦੀ ਸ਼ਹਾਦਤ ਹੋਈ ਹੈ ਇਸੇ ਗੱਲ ਤੇ ਜ਼ੋਰ ਲਾ ਰਹੇ ਨੇ ਘਰਾਂ ਦੇ ਉੱਤੇ ਪਹੁੰਚਿਆ ਸੋ ਮੈਂ ਇੱਕ ਤਾਂ ਇਹ ਬੇਨਤੀ ਹੱਥ ਬੰਨ ਕੇ ਕਰਦਾ ਝੋਲੀ ਅੱਡ ਕੇ ਕਰਦਾ ਕਿ ਉਹਨਾਂ ਤਾਕਤਾਂ ਨੂੰ ਪਛਾਣੋ ਜਿਹੜੀਆਂ ਤਾਕਤਾਂ ਸਾਡੇ ਇਹ ਦੋ ਅੰਦੋਲਨ ਦੀਆਂ ਵੱਡੀਆਂ ਸ਼ਕਤੀਆਂ ਬਜ਼ੁਰਗ ਤੇ ਨੌਜਵਾਨਾਂ ਵਿੱਚ ਪਾੜਾ ਪਾਉਣਾ ਚਾਹੁੰਦੀਆਂ ਜਦੋਂ ਬਜ਼ੁਰਗ ਤੇ ਨੌਜਵਾਨ ਗੁਰੂ ਦੇ ਉਹਦਾ ਸਿਰ ਇਕੱਠੇ ਹੋ ਜਾਣ ਤਾਂ ਇਹਨਾਂ ਵਿੱਚ ਐਡੀ ਵੱਡੀ ਤਾਕਤ ਹੈ ਕਿ ਜਿਹੜਾ ਨਾਦਰ ਸ਼ਾਹ 1739 ਦੇ ਵਿੱਚ ਪੂਰੇ ਦੇਸ਼ ਨੂੰ ਲੁੱਟਦਾ 72 ਕਰੋੜ ਦਾ ਤਾਂ ਜਵਾਹਰਾਤ ਤੇ ਸੋਨਾ ਲੁੱਟਿਆ ਸੀ ਇੱਥੋਂ ਦੀਆਂ ਬਹੁ ਬੇਟੀਆਂ ਨੂੰ ਬੰਦੀ ਬਣਾ ਕੇ ਜਦੋਂ ਤੁਰਿਆ ਨਾ ਕੋਈ ਰਾਜਪੂਤੋ ਦੀਆਂ ਅੱਖਾਂ ਚ ਅੱਖਾਂ ਪਾ ਕੇ ਤੱਕ ਸਕਿਆ ਨਾ ਕੋਈ ਮਰਹੱਟਾ ਉੱਠਿਆ ਪਰ ਸਾਡਾ ਬੁੱਢਾ ਦਲ ਤੇ ਸਾਡਾ ਤਾਨਾ ਦਲ ਜਿਹੜਾ 1734 ਵਿੱਚ ਨਵਾਬ ਕਪੂਰ ਸਿੰਘ ਨੇ ਇਹ ਢਾਂਚਾ ਜਥੇਬੰਦਕ ਮਜ਼ਬੂਤ ਕੀਤਾ ਸੀ ਬੁੱਢਾ ਦਲ ਤੇ ਤਾਨਾ ਦਲ ਦੀਆਂ ਜ਼ਿੰਮੇਵਾਰੀਆਂ ਮਿਟ ਕੇ ਜਦੋਂ ਆਪਣੀਆਂ ਜ਼ਿੰਮੇਵਾਰੀਆਂ ਤੇ ਨਿਵੇ ਤੇ ਇੱਕ ਦੂਜੇ ਨਾਲ ਖੜੇ ਜਿਹੜੇ ਨਾਦਰ ਸ਼ਾਹ ਨੇ ਪੂਰੇ ਹਿੰਦੁਸਤਾਨ ਨੂੰ ਲੁੱਟਿਆ ਗੁਰੂ ਕੇ ਸਿੱਖਾਂ ਨੇ ਉਸ ਨਾਦਰ ਸ਼ਾਹ ਨੂੰ ਲੁੱਟਿਆ ਸੀ ਅੱਜ ਵੀ ਇਕਜੁੱਟਤਾ ਮਾਰਚ ਲੈ ਕੇ ਬਾਪੂ ਜੀ ਆਏ ਕਿ ਜੇ ਇਹ ਦੋ ਤਾਕਤਾਂ ਇਕੱਠੀਆਂ ਹੋ ਗਈਆਂ ਤਾਂ ਇਹ ਅੰਦੋਲਨ ਦੀ ਜਿੱਤ ਹੈ ਜਿਹੜੀ ਉਹ ਯਕੀਨੀ ਹੈ ਜਿਹੜੀਆਂ ਸਾਡੀਆਂ 300 ਤੋਂ ਬਾਅਦ ਜਾਨਾਂ ਚਲੀਆਂ ਗਈਆਂ ਨੇ ਉਹਨਾਂ ਦਾ ਅਸੀਂ ਕਹਿ ਲਓ ਕਿ ਪੂਰਾ ਮੁੱਲ ਮੋੜਨ ਵਿਚ ਸਫਲ ਹੋ ਜਾਂਗੇ ਨਾਲ ਮੈਂ ਇਹ ਬੇਨਤੀ ਕਰਦਾ ਵੇਖੋ ਤਰੀਕੇ ਵੱਖੋ ਵੱਖਰੇ ਹੋ ਸਕਦੇ ਹੈ ਇਹ ਗੱਲ ਕਹਿ ਕੇ ਮੈਂ ਫਤਿਹ ਬੁਲਾਵਾਂਗਾ ਕਿ ਸ਼ਹੀਦ ਨਵਨੀਤ ਸਿੰਘ ਮਾਣ ਹੈ ਇਸ ਜਥੇਬੰਦੀ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਿਸਾਨ ਜਥੇਬੰਦੀਆਂ ਵਿਚੋਂ ਉਹ ਤੇਰਾ ਖਿਆਲ ਹੈ ਪਹਿਲੀ ਜਥੇਬੰਦੀ ਹੈ ਜਿਹਨੇ ਭਾਈ ਨਵਨੀਤ ਸਿੰਘ ਦੀ ਸ਼ਹਾਦਤ ਨੂੰ ਅਪਣਾਇਆ ਸੀ ਕਬੂਲ ਕੀਤਾ ਸੀ ਕਿ ਨਵਨੀਤ ਸਿੰਘ ਸਾਡੇ ਇਸ ਅੰਦੋਲਨ ਦਾ ਮਹਾਨ ਹੀਰਾ ਯੋਧਾ ਤੇ ਸ਼ਹੀਦ ਹੈ ਨਵਨੀਤ ਸਿੰਘ ਉਹ ਹਸਤੀ ਹੈ ਮੈਂ ਥਾਂ ਥਾਂ ਤੇ ਜ਼ਿਕਰ ਕਰਦਾ ਕਿ ਨਵਨੀਤ ਸਿੰਘ ਦੇ ਪਿਤਾ ਸਰਦਾਰ ਸਰ ਬਿਕਰਮਜੀਤ ਸਿੰਘ ਸਰ ਬਿਕਰਮਜੀਤ ਸਿੰਘ ਦੇ ਪਿਤਾ ਬਾਪੂ ਹਰਦੀਪ ਸਿੰਘ ਡਿਵਡਵਾ ਸਾਡੇ ਕੋਲ ਬੈਠੇ ਹੈ ਹਰਦੀਪ ਸਿੰਘ ਡਿਵਡਵੇ ਦੇ ਪਿਤਾ ਸਰਦਾਰ ਕਾਹਨ ਸਿੰਘ ਸਰਦਾਰ ਕਾਹਨ ਸਿੰਘ ਦੇ ਫੁੱਫੜ ਨੇ ਭਾਈ ਲਛਮਣ ਸਿੰਘ ਧਾਰੋਵਾਲ ਜਿਹੜੇ ਅੱਜ ਤੋਂ 100 ਵਰੇ ਪਹਿਲਾਂ ਸਾਕਾ ਨਨਕਾਣਾ ਸਾਹਿਬ ਦੇ ਦੌਰਾਨ ਸ਼ਹਾਦਤ ਦਾ ਜਾਮ ਪੀਂਦੇ ਨਰੈਣੂ ਵੱਲੋਂ ਗੁਰਧਾਮਾਂ ਤੇ ਪਾਏ ਹੋਏ ਗੰਦ ਨੂੰ ਸਾਫ ਕਰਨ ਲਈ ਇਸੇ ਖਾਨਦਾਨ ਵਿਚੋਂ 100 ਸਾਲ ਪਹਿਲਾਂ ਸ਼ਹਾਦਤ ਹੋਈ ਅੱਜ ਮੋਦੀ ਨੇ ਜਿਹੜਾ ਦੇਸ਼ ਵਿਚ ਗੰਦ ਪਾਇਆ ਇਸ ਗੰਦਗੀ ਨੂੰ ਸਾਫ ਕਰਨ ਵਾਸਤੇ
इसे खानदान विचों 100 साल बाद भाई नवरीत सिंह की शहादत हुई है। साका ननकाना साहब जो एक गल सानू जिहड़ी सिखण वाली है, मैं बेनती करनी चाहना, बस उथे ही धरा तिल मर गया सी। तुहानू पता है जदों दो तीन चार मार्च 1921 नूं श्रोमणी कमेटी ने फैसला कर लिया सी कि आपां ननकाना साहब दे विच इकट्ठ सदांगे। नरैणू महंत ने एक प्लानिंग बना ली, एक पासे उह सिखां नाल सुलह सफाई दीआं गल्लां करदा रहा ते इकट्ठ विच मैं वी आऊंगा, दूजे पासे उहने रामजा रिहाणा वर्गे 10 नंबरी बदमाश कट्ठे करके सबवे गंडासे टकुए कट्ठे करके तेल दे पीपे कट्ठे करके प्रोग्राम बना लिया कि जदों किसान जदों सिख लीडर कट्ठे होणगे उहनां नूं मार देंगे, कतलेआम करा देंगे। जदों इस गल दा पता भाई बरियान सिंह दे राहीं करतार सिंह चब्बर नूं लग्गिया ਤਾਂ ਭਾਈ ਲਸਮਣ ਸਿੰਘ ਧਾਰੋਵਾਲ, ਕਰਤਾਰ ਸਿੰਘ ਚੱਬਰ, ਭਾਈ ਤਹਿਲ ਸਿੰਘ ਤੇ ਭਾਈ ਬਰਿਆਮ ਸਿੰਘ ਹੋਰਾਂ ਨੇ ਇੱਕ ਸਕੀਮ ਬਣਾਈ ਕਿ ਆਪਾਂ 20 ਫਰਵਰੀ ਨੂੰ ਸ਼੍ਰੋਮਣੀ ਕਮੇਟੀ ਨੂੰ ਬਿਨਾਂ ਦੱਸੇ 20 ਫਰਵਰੀ ਨੂੰ ਆਪਾਂ ਜਾਈਏ ਅੰਮ੍ਰਿਤ ਵੇਲੇ ਨਨਕਾਣਾ ਸਾਹਿਬ, ਉੱਥੇ ਗੁਰਮਰਿਆਦਾ ਬਹਾਲ ਕਰਾਈਏ। 20 ਫਰਵਰੀ ਇਸ ਕਰਕੇ ਚੁਣੀ ਕਿ 19-20 ਫਰਵਰੀ ਨੂੰ ਨਰੈਣੂ ਮਹੰਤ ਲਾਹੌਰ ਦੀ ਸਿੱਖ ਸਨਾਤਨ ਕਾਨਫਰੰਸ ਦੇ ਵਿੱਚ ਹੋਊਗਾ, ਉਸ ਤੋਂ ਬਾਅਦ ਆਪਾਂ ਉੱਥੇ ਜਾ ਕੇ ਮਰਿਆਦਾ ਬਹਾਲ ਕਰਾ ਲਾਂਗੇ। ਜਦੋਂ ਇਸ ਗੱਲ ਦਾ ਪਤਾ ਸ਼੍ਰੋਮਣੀ ਕਮੇਟੀ ਨੂੰ ਲੱਗਿਆ, ਮੈਨੂੰ ਦੋ ਧਿਆਨ ਦਿਓ, ਸ਼੍ਰੋਮਣੀ ਕਮੇਟੀ ਦੇ ਜ਼ਿੰਮੇਵਾਰਾਂ ਨੂੰ ਸਰਦਾਰ ਤੇਜਾ ਸਿੰਘ ਸਮੁੰਦਰੀ ਤੇ ਮਾਸਟਰ ਤਾਰਾ ਸਿੰਘ ਨੂੰ ਲੱਗਿਆ, ਉਹਨਾਂ ਨੂੰ ਲੱਗਿਆ ਕਿ ਆਪਣੇ ਜਥੇ ਦਾ ਨੁਕਸਾਨ ਹੋਊਗਾ, ਆਪਾਂ ਰੋਕੀਏ। ਧਿਰਾਂ ਉੱਥੇ ਵੀ ਤਿੰਨ ਮਰ ਗਈਆਂ। ਮਾਸਟਰ ਤਾਰਾ ਸਿੰਘ ਤੇ ਤੇਜਾ ਸਿੰਘ ਸਮੁੰਦਰੀ ਰੋਕ ਰਹੇ ਨੇ, ਤੁਸੀਂ ਡਰਪੋਕ ਨਹੀਂ ਕਹਿ ਸਕਦੇ। ਔਰ ਨੋਟ ਕਰਿਓ, ਕਦੋਂ ਵੀ ਕਿਹਾ ਵੀ ਕਿਉਂ ਗਲਤ ਭਾਵਨਾ ਨਾਲ ਰੋਕਦੇ ਸੀ। ਦੂਜੀ ਪਿਰ ਕਰਤਾਰ ਸਿੰਘ ਚੱਬਰ ਜਿਹੜਾ ਕਹਿੰਦਾ ਮੈਂ ਜਾਵਾਂਗਾ ਜਥਾ ਲੈ ਕੇ, ਪਰ ਜਦੋਂ ਪੰਥ ਦੇ ਆਗੂਆਂ ਨੇ ਕਿਹਾ ਰੁਕ ਗਿਆ, ਇਹਦੇ ਬਾਵਜੂਦ ਅਸੀਂ ਕਦੇ ਉਹਨਾਂ ਨੂੰ ਭਗੌੜਾ ਨਹੀਂ ਕਹਿੰਦੇ, ਕਿਉਂਕਿ ਉਹ ਤਾਂ ਅਗਲੇ ਵਰੇ ਫਿਰ ਅਗਲੇ ਦਿਨ ਹੀ ਹਥਿਆਰਬੰਦ ਜਥਾ ਲੈ ਕੇ ਵੀ ਚਲੇ ਗਏ ਸੀ। ਤੀਜੀ ਪਿਰ ਭਾਈ ਲਸਮਣ ਸਿੰਘ ਧਾਰੋਵਾਲ ਦੀ ਹੈ, ਜਿਹੜੇ ਜਿਨ੍ਹਾਂ ਨੂੰ ਰੋਕਣ ਦਾ ਯਤਨ ਕੀਤਾ, ਉਹ ਕਹਿੰਦੇ ਮੈਂ ਅਰਦਾਸ ਕਰ ਚੁੱਕੇ ਹਾਂ, ਗੁਰੂ ਗ੍ਰੰਥ ਸਾਹਿਬ ਦਾ ਹੁਕਮਨਾਮਾ ਵੀ ਇਹ ਆਇਆ, ਤਨ ਮਨ ਕਾਟ ਕਾਪਸਾ ਵਰਗੀ ਮੈਂ ਨਹੀਂ ਬੁਲਾ। ਤੇਰਾ ਤਿੰਨ ਸੀ, ਮੈਂ ਕੋਈ ਤੁਲਨਾ ਨਹੀਂ ਕਰ ਰਿਹਾ ਉਸ ਇਤਿਹਾਸ ਨਾਲ, ਪਰ ਇਤਿਹਾਸ ਵਿੱਚੋਂ ਸਿੱਖਣ ਨੂੰ ਬਹੁਤ ਕੁਝ ਮਿਲੂਗਾ। 26 ਜਨਵਰੀ ਨੂੰ ਵੀ ਧਿਰਾਂ ਤਿੰਨ ਮਰ ਗਈਆਂ। ਇੱਕ ਧਿਰ ਨਿਰਧਾਰਤ ਰੂਟ ਤੇ ਜਾਣਾ ਚਾਹੁੰਦੀ ਹੈ, ਜਿਹੜਾ ਸਰਕਾਰ ਵੱਲੋਂ ਨਿਰਧਾਰਤ ਹੈ। ਬੁਰਾ ਨਾ ਮਨਾਇਓ, ਮੈਨੂੰ ਉਹਨਾਂ ਚ ਕੋਈ ਬੇਈਮਾਨੀ ਨਹੀਂ ਲੱਗਦੀ। ਉਹਨਾਂ ਨੂੰ ਲੱਗਿਆ ਕਿ ਚਲੋ ਆਪਾਂ ਰੋਸ ਚੁਕਾਉਣਾ ਇਸ ਤਰੀਕੇ ਨਾਲ ਜਿਤਾ ਲਈਏ। ਦੂਜੀ ਧਿਰ ਰਿੰਗ ਰੋਡ ਇਸ ਕਰਕੇ ਚਲੀ ਜਾਂਦੀ ਹੈ, ਉਹਨਾਂ ਨੂੰ ਲੱਗਦਾ ਕਿ ਰਿੰਗ ਰੋਡ ਦਾ ਮੈਸੇਜ ਦਿੱਤਾ, ਰਿੰਗ ਰੋਡ ਤੇ ਚਲੋ, ਉਹ ਵੀ ਸਾਡੇ ਆਪਣੇ ਹੈ। ਤੀਜੇ ਸਾਡੇ ਲਾਲ ਕਿਲੇ ਚਲੇ ਜਾਂਦੇ, ਉਹ ਵੀ ਆਪਣੇ ਹੈ। ਸਾਰੇ ਸਾਡੇ ਆਪਣੇ ਨੇ ਤੇ ਸਾਰੀ ਦੁਨੀਆ ਤੁਹਾਨੂੰ ਵੇਖ ਰਹੀ ਹੈ, ਔਰ ਇੱਕ ਮੁਸਤਾ ਨਾਲ ਅਸੀਂ ਇਹ ਲੜਾਈ ਨੂੰ ਜਿੱਤਣਾ। ਇਹ ਭੁਲੇਖਾ ਬਹੁਤ ਸਾਨੂੰ ਸ਼ਰਮ ਆਉਂਦੀ ਹੈ, ਦੁੱਖ ਲੱਗਦਾ ਹਰ ਬੰਦੇ ਨੂੰ ਕਿ ਜੇ ਇੱਕ ਪਾਸੇ ਕੋਈ ਗੁੰਡਾ ਅਨਸਰ ਆ ਕੇ ਸਟੇਜ ਤੇ ਹਮਲਾ ਕਰ ਦੇ, ਦੂਜੀ ਸਟੇਜ ਵਾਲੇ ਸੱਜਣ ਕਹਿਣ ਨਹੀਂ ਉਧਰ ਨਾ ਜਾਏ, ਉਧਰ ਤਾਂ ਉਹ ਵੱਖਰੇ ਬੈਠੇ ਆ। ਸਾਰੇ ਇਕੱਠ ਸਾਡੇ ਆ, ਇਹ ਚੌਧਰਾਂ ਦੇ ਰੌਲੇ ਤੁਹਾਡੇ ਹੋਣਗੇ, ਸਾਡਾ ਕੋਈ ਰੌਲਾ ਨਹੀਂ। ਮੈਂ ਸਾਰੇ ਲੀਡਰਾਂ ਨੂੰ ਹੱਥ ਬੰਨ ਕੇ ਬੇਨਤੀ ਕਰਦਾ, ਸਾਡਾ ਕੋਈ ਰੌਲਾ ਨਹੀਂ। ਸਾਡਾ ਮਸਲਾ ਕਿਸਾਨੀ ਦਾ ਤੇ ਗੁਰੂ ਦੀ ਕਿਰਪਾ ਸਦਕਾ ਬਾਪੂ ਹਰਦੀਪ ਸਿੰਘ ਡਿਵਡਵਾ ਜੀ ਦੀ ਅਗਵਾਈ ਦੇ ਵਿੱਚ ਪੂਰਾ ਪੰਜਾਬ ਦਾ ਨਹੀਂ, ਦੁਨੀਆ ਭਰ ਦਾ ਜਿਹੜਾ ਨੌਜਵਾਨ ਹੈ ਉਹ ਇਹਨਾਂ ਦੇ ਇੱਕ ਇੱਕ ਬਚਨਾਂ ਤੇ ਫੁੱਲ ਚੜਾਉਣ ਦੇ ਲਈ ਤਤਪਰ ਹੈ। ਕਿਉਂਕਿ ਸਾਡੀ ਤਾਂ ਔਕਾਤ ਹੀ ਨਹੀਂ ਕਿ ਅਸੀਂ ਇਹਨਾਂ ਸਾਹਮਣੇ ਕੋਈ ਗੱਲ ਕਰ ਸਕੀਏ। ਮੈਂ ਹੈਰਾਨ ਹੁੰਦਾ ਕਿ ਜੇ ਬਾਪੂ ਹਰਦੀਪ ਸਿੰਘ ਡਿਵਡਵਾ ਜੀ ਬੋਲ ਰਹੇ ਹੋਣ ਤੇ ਕੋਈ ਸੱਜਣ ਉਹਨਾਂ ਨੂੰ ਕਹੇ ਜੀ ਟਾਈਮ ਹੋ ਗਿਆ। ਨਹੀਂ ਸੱਜਣੋ, ਆਪਣੀ ਔਕਾਤ ਕਿੱਥੇ ਹੈ? ਜਿਸ ਬੰਦੇ ਦਾ ਨੌਸ ਆਪਣਾ ਨੌਜਵਾਨ ਪੋਤਾ ਸ਼ਹੀਦ ਹੋ ਗਿਆ ਹੋਵੇ ਤੇ ਇਸ ਰੂਪ ਵਿਚ ਤੁਹਾਨੂੰ ਇਕੱਠੇ ਕਰਦਾ, ਤੁਹਾਡੀਆਂ ਬੇਨਤੀਆਂ ਕਰਦਾ ਫਿਰਦਾ ਹੋਵੇ, ਸਾਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਸਾਨੂੰ ਮਾਫ਼ੀ ਮੰਗਣੀ ਚਾਹੀਦੀ ਹੈ ਉਹਨਾਂ ਬਜ਼ੁਰਗਾਂ ਤੋਂ ਕਿ ਬਜ਼ੁਰਗੋ ਮਾਫ਼ ਕਰ ਦਿਓ, ਅੱਜ ਤੋਂ ਬਾਅਦ ਅਸੀਂ ਕੋਈ ਇਹੋ ਦੀ ਹਰਕਤ ਨਹੀਂ ਕਰਾਂਗੇ ਜਿਹਦੇ ਨਾਲ ਆਪਸੀ ਪਾੜਾ ਵਧੇ ਤੇ ਤੁਹਾਨੂੰ ਕੋਈ ਸਾਡੇ ਤਰਲੇ ਕਰਨ ਦੀ ਲੋੜ ਨਹੀਂ। ਫਤਿਹ ਪ੍ਰਵਾਨਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ ਇਹ ਸੀ ਭਾਈ ਹਰਜਿੰਦਰ ਸਿੰਘ ਜੀ ਮਾਝੀ ਦੀ ਦਿੱਲੀ ਸਟੇਜ ਤੋਂ ਦਿੱਤੀ ਗਈ ਸਪੀਚ। ਬਾਕੀ ਮਾਝੀ ਜੀ ਨੇ ਜੋ ਵੀ ਵਿਚਾਰ ਸਾਹਮਣੇ ਰੱਖੇ ਨੇ ਉਸ ਬਾਰੇ ਤੁਹਾਡੀ ਕੀ ਰਾਏ ਹੈ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਅਤੇ ਹੁਣ ਤੁਹਾਨੂੰ ਲੈ ਚੱਲਦੇ ਆ ਭਾਈ ਹਰਜਿੰਦਰ ਸਿੰਘ ਮਾਝੀ ਜੀ ਦੀ ਇੱਕ ਹੋਰ ਵੀਡੀਓ ਵੱਲ ਜਿੱਥੇ ਕਿ ਉਹਨਾਂ ਨੇ ਮੀਡੀਆ ਦੇ ਸਾਹਮਣੇ ਕੁਝ ਵੱਡੇ ਖੁਲਾਸੇ ਕਰ ਦਿੱਤੇ ਨੇ। ਅਤੇ ਨਾਲ ਹੀ ਦੋਸਤੋ ਇਸ ਵੀਡੀਓ ਦੇ ਨਾਲ ਹੀ ਸਾਰੇ ਦੋਸਤਾਂ ਨੂੰ ਇੱਕ ਰਿਕੁਐਸਟ ਹੋਰ ਹੈ ਕਿ ਜਿਹੜੇ ਦੋਸਤ ਫੇਸਬੁੱਕ ਅਤੇ ਇੰਸਟਾਗ੍ਰਾਮ ਚਲਾਉਂਦੇ ਨੇ ਤੁਸੀਂ ਸਾਨੂੰ ਇੰਸਟਾਗ੍ਰਾਮ ਅਤੇ ਫੇਸਬੁੱਕ 'ਤੇ ਵੀ ਸਾਡੇ ਪੇਜਸ ਨੂੰ ਲਾਈਕ ਫੋਲੋ ਕਰ ਸਕਦੇ ਹੋ ਕਿਉਂਕਿ ਅਸੀਂ ਉੱਥੇ ਵੀ ਤੁਹਾਡੇ ਨਾਲ ਪਲ ਪਲ ਦੀ ਜਾਣਕਾਰੀ ਯੂਟਿਊਬ ਤੋਂ ਇਲਾਵਾ ਸਾਂਝੀ ਕਰਦੇ ਰਹਿੰਦੇ ਹਾਂ। ਸੋ ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਸਰਦਾਰ ਮਾਝੀ ਜੀ ਦੀ ਇਸ ਵੀਡੀਓ ਵੱਲ। ਕੇਂਦਰ ਵਰਗੇ ਅਤੇ ਕੁਲਵੰਤ ਸੰਧੂ ਇੱਕ ਉਹ ਜੋ ਮੂੰਹ 'ਚੋਂ ਮਾਫ਼ੀ ਮੰਗੇ, ਮਾਫ਼ੀ ਨੂੰ ਤੂੰ ਜੱਜ ਹੈ ਯਾਰ ਏਡਾ ਖਾਵੇ। ਆਹ ਸਾਡੀਆਂ ਸ਼ਰਤਾਂ ਨੇ, ਜਿਵੇਂ ਇੱਕ ਬੰਦੇ ਨੇ ਕੱਲ੍ਹ ਬਿਆਨ ਦਿੱਤਾ, ਉਹ ਕਹਿੰਦਾ ਮਾਫ਼ੀ ਮੰਗੇ ਸਾਤੋਂ, ਵੀ ਮਾਫ਼ੀ ਨੂੰ ਤੁਸੀਂ ਯਾਰ ਕਿਹੜੇ ਜੱਜ ਹੋ ਜਿਹੜੀਆਂ ਤੁਸੀਂ ਗਲਤੀਆਂ ਕੀਤੀਆਂ, ਫਿਰ ਉਹ ਮਾਫ਼ੀ ਕਿੱਥੋਂ ਮੰਗੋਗੇ ਤੁਸੀਂ? ਅਤੇ ਖਿਤਾਬ ਦਿੱਤੇ ਗਦਾਰ ਹੈ, ਧਿਮਕਾ ਇਮਕਾ ਹੈ, ਗਦਾਰ ਕੌਣ ਹੈ, ਵਫ਼ਾਦਾਰ ਕੌਣ ਹੈ, ਫੈਸਲਾ ਤਵਰੀਖ ਕਰੂਗੀ। ਇੱਕ ਗੱਲ ਅਫਸੋਸ ਹੁੰਦਾ ਯਾਰ, ਬਜ਼ੁਰਗ ਬਾਪੂ ਹਰਦੀਪ ਸਿੰਘ ਡਿਡੂਆ ਜਿਹਦਾ 25 ਸਾਲ ਦਾ ਪੋਤਾ ਸ਼ਹੀਦ ਹੋ ਗਿਆ, ਅਤੇ ਉਹ ਤੁਹਾਡੇ ਅੱਗੇ ਹੱਥ ਬੰਨਦਾ ਫਿਰਦਾ ਕਦੇ ਨੌਜਵਾਨਾਂ ਅੱਗੇ ਵੀ ਪੁੱਤ ਚੁੱਪ ਕਰ ਜਾਓ, ਕੋਈ ਨਾ ਇਕੱਠੇ ਹੋ ਜਾਓ। ਸਾਡੇ ਕਿਸਾਨਾਂ ਦੀਆਂ ਜਾਨਾਂ ਜਾ ਚੁੱਕੀਆਂ, ਅਤੇ ਤੁਸੀਂ ਉਸ ਰਾਜੇ ਖਿਲਾਫ਼ ਲੜ ਰਹੇ ਹੋ ਜਿਹੜਾ 300 ਮੌਤਾਂ ਤੋਂ ਬਾਅਦ ਤੁਸੀਂ ਹੱਕ ਮੰਗਦੇ ਹਾਂ ਆਪਾਂ, ਉਹ ਤਾਂ ਆਪਣੀ ਆਪਣੀ ਅੱਖਾਂ ਦੇ ਦੋ ਅੱਥਰੂ ਨਹੀਂ ਅਜੇ ਤੱਕ ਦਿੱਤੇ ਇਸ ਅੰਦੋਲਨ ਨੂੰ ਉਸ ਬੰਦੇ ਨੇ। ਸਾਨੂੰ ਰੱਦ ਕਰਵਾਉਣ ਲਈ ਮੀਟਿੰਗਾਂ ਕੀਤੀਆਂ ਉਹ 11 ਸਰਕਾਰ ਨਾਲ, ਕਿੱਡਾ ਵੱਡਾ ਮਸਲਾ ਹੈ ਜਿਹਦੇ ਲਈ 11 ਮੀਟਿੰਗਾਂ ਹੋ ਰਹੀਆਂ ਨੇ, ਬੇਸਿੱਟਾਂ ਨੇ। ਅਤੇ ਇੱਥੇ ਸਾਡੇ ਨੌਜਵਾਨਾਂ ਨੂੰ ਸਟੇਜ ਉੱਤੇ ਲੈ ਕੇ ਆਉਣਾ, ਇਸ ਗੱਲ ਵਾਸਤੇ 9 ਮੀਟਿੰਗਾਂ ਹੋ ਜਾਣ। ਦੇਖੋ ਜੀ, ਜਿਹੜੇ ਇਹ ਅੰਦੋਲਨ ਹੈ, ਨੌਜਵਾਨ ਅਤੇ ਬਜ਼ੁਰਗ ਦੋਨੋਂ ਵੱਡੀਆਂ ਤਾਕਤਾਂ ਨੇ, ਇਹਨਾਂ ਨੂੰ ਇੱਕਮੁੱਠ ਹੋਣਾ ਬਹੁਤ ਜ਼ਰੂਰੀ ਹੈ, ਜਿਹਦੇ ਲਈ ਅਸੀਂ ਬਾਪੂ ਹਰਦੀਪ ਸਿੰਘ ਡਿਵਡਵਾ ਦੀ ਅਗਵਾਈ ਦੇ ਵਿੱਚ ਪਿਛਲੇ ਦਿਨੀ ਮੋਗੇ ਤੋਂ ਸਿੰਘੂ ਬਾਰਡਰ ਤੱਕ ਮਾਰਚ ਵੀ ਲੈ ਕੇ ਗਏ ਹਾਂ ਔਰ ਯਤਨ ਕੀਤਾ ਇੱਕਮੁੱਠ ਹੋਵੇ। ਬਾਕੀ ਹੁਣ 3 ਆਗੂ ਨੇ ਸਾਡੇ ਜਿਨ੍ਹਾਂ ਦੇ ਉੱਤੇ ਜ਼ਿੰਮੇਵਾਰੀ ਪਾਈ ਗਈ ਹੈ, ਸੰਯੁਕਤ ਮੋਰਚੇ ਨੇ, ਡੱਲੇਵਾਲ ਸਾਹਿਬ ਨੇ, ਦਰਸ਼ਨਪਾਲ ਨੇ, ਸਿਰਸਾ ਜੀ ਨੇ। ਸੋ ਮੈਂ ਸਮਝਦਾ ਇਹਨਾਂ ਤਿੰਨਾਂ ਨੂੰ ਤੁਰੰਤ ਵੱਡਾ ਫੈਸਲਾ ਜਿਹੜਾ ਸੁਣਾ ਦੇਣਾ ਚਾਹੀਦਾ ਤਾਂ ਜੋ ਲੋਕਾਂ ਵਿੱਚ ਜਿਹੜੀ ਮਾੜੀ ਮੋਟੀ ਨਿਰਾਸ਼ਤਾ ਹੈ ਉਹ ਵੀ ਦੂਰ ਹੋ ਜਾਵੇ। ਇੰਨਾ ਟਾਈਮ ਲਾਉਣਾ, ਇਹ ਮੈਨੂੰ ਸਮਝ ਨਹੀਂ ਆਉਂਦੀ ਕਿ ਕਿਹੜੇ ਆਗੂਆਂ ਦਾ ਹੰਕਾਰ ਹੈਗਾ। ਮੈਨੂੰ ਪਤਾ ਲੱਗ ਰਿਹਾ ਜਿੱਥੋਂ ਤੱਕ 3 ਬੰਦੇ ਹੈਗੇ ਨੇ ਜਿਨ੍ਹਾਂ ਦੇ ਅੰਦਰ ਐਡਾ ਹੰਕਾਰ ਹੈ, ਕਿੱਡੇ ਸ਼ਰਮ ਵਾਲੀ ਗੱਲ ਹੈ। ਸਾਡੇ ਲੋਕ ਥੋੜ੍ਹਾ ਜਿਹਾ ਸੁਰਤ ਨਾਲ ਇਸ ਗੱਲ ਨੂੰ ਸਮਝਣ। ਜਿਹੜੀਆਂ ਅਸੀਂ ਕਾਨੂੰਨਾਂ ਨੂੰ ਰੱਦ ਕਰਵਾਉਣ ਲਈ ਮੀਟਿੰਗਾਂ ਕੀਤੀਆਂ ਉਹ 11 ਸਰਕਾਰ ਨਾਲ, ਕਿੱਡਾ ਵੱਡਾ ਮਸਲਾ ਹੈ ਜਿਹਦੇ ਲਈ 11 ਮੀਟਿੰਗਾਂ ਹੋ ਰਹੀਆਂ ਨੇ, ਬੇਸਿੱਟਾਂ ਨੇ। ਅਤੇ ਇੱਥੇ ਸਾਡੇ ਨੌਜਵਾਨਾਂ ਨੂੰ ਸਟੇਜ ਉੱਤੇ ਲੈ ਕੇ ਆਉਣਾ, ਇਸ ਗੱਲ ਵਾਸਤੇ 9 ਮੀਟਿੰਗਾਂ ਹੋ ਜਾਣ, ਅਤੇ ਅਜੇ ਤੱਕ ਮਤਲਬ ਅੜਚਣ ਬਣੀ ਹੋਈ ਹੈ, ਇਹ ਬਹੁਤ ਦੁੱਖਦਾਇਕ ਹੈ। ਮੈਂ ਹੱਥ ਬੰਨ ਕੇ ਬੇਨਤੀ ਕਰਦਾ, ਜਿਹੜੇ 2-3 ਬੰਦੇ ਅੜ ਰਹੇ ਹੈ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ, ਇੱਥੇ ਇਹ ਅੰਦੋਲਨ ਨੂੰ ਢਾਹ ਨਾ ਲਾਓ। ਰੱਬ ਦੇ ਵਾਸਤੇ ਇਹ ਅੰਦੋਲਨ ਜਿੱਤਣਾ ਸਭ ਤੋਂ ਜ਼ਰੂਰੀ ਹੈ, ਉਹ ਤੁਹਾਡੀ ਅਗਵਾਈ, ਤੁਸੀਂ ਜੋ ਮਰਜ਼ੀ ਬਣ ਜਾਓ, ਸਾਨੂੰ ਕੀ ਇਤਰਾਜ਼ ਹੈ ਕਿਸੇ ਨੂੰ, ਤੁਸੀਂ ਇਹ ਅੰਦੋਲਨ ਜਿੱਤੋ, ਮੁੱਖ ਮੰਤਰੀ ਬਣ ਜਾਓ, ਵਿੱਤ ਮੰਤਰੀ ਬਣਿਓ, ਚੰਗੇ ਬੰਦੇ ਮੰਤਰੀ ਬਣਨ ਅਸੀਂ ਚਾਹੁੰਦੇ ਹਾਂ। ਪਰ ਯਾਰ ਅਜੇ ਤਾਂ ਆਪਾਂ ਕੁਛ ਨਹੀਂ, ਅਜੇ ਤਾਂ ਆਪਾਂ 300 ਬੰਦੇ ਮਰਵਾਏ ਹੈ, 300 ਨੌਜਵਾਨਾਂ ਦੀਆਂ, 300 ਸਾਡੇ ਕਿਸਾਨਾਂ ਦੀਆਂ ਜਾਨਾਂ ਜਾ ਚੁੱਕੀਆਂ, ਤੇ ਤੁਸੀਂ ਉਸ ਰਾਜੇ ਖਿਲਾਫ਼ ਲੜ ਰਹੇ ਹੋ ਜਿਹੜਾ 300 ਮੌਤਾਂ ਤੋਂ ਬਾਅਦ ਤੁਸੀਂ ਹੱਕ ਮੰਗਦੇ ਹਾਂ ਆਪਾਂ, ਆਪਣੀ ਅੱਖਾਂ ਦੇ ਦੋ ਅੱਥਰੂ ਨਹੀਂ ਅਜੇ ਤੱਕ ਦਿੱਤੇ ਇਸ ਅੰਦੋਲਨ ਨੂੰ ਉਸ ਬੰਦੇ ਨੇ, ਨਰਿੰਦਰ ਮੋਦੀ ਨੇ। ਤੇ ਇਹੋ ਜਿਹੇ ਜ਼ਾਲਮ ਖਿਲਾਫ਼ ਲੜ ਰਹੇ ਹੋ ਜਿਹੜਾ ਲਾਸ਼ਾਂ ਵਿਛਾ ਕੇ ਜਿਹੜਾ ਰਾਜਨੀਤੀ ਕਰਦਾ, ਗੁਜਰਾਤ 'ਚ ਕੀ ਕੁਛ ਕੀਤਾ ਸੀਗਾ ਉਹਨੇ ਆਮ, ਤੇ ਇਹੋ ਜਿਹੇ ਰਾਕਸ਼ ਖਿਲਾਫ਼ ਜੇ ਲੜਨਾ ਤਾਂ ਆਪਣੀ ਹੋਮੇ ਛੱਡੋ ਵੀਰੋ, ਗਲਵੱਕੜੀਆਂ ਪਾ ਲਓ, ਬਹੁਤ ਹੁੰਦੀਆਂ ਨੇ ਹੁਣ ਤਾਈਆਂ, ਸਾਰਿਆਂ 'ਚ ਹੁੰਦੀਆਂ ਨੇ, ਛੱਡੋ ਉਹ ਗੱਲਾਂ, ਬਾਅਦ 'ਚ ਬਹਿ ਕੇ ਕਿਤੇ ਹੱਲ ਹੋ ਜਾਣਗੀਆਂ। ਪਰ ਰੱਬ ਦੇ ਵਾਸਤੇ ਪੰਜਾਬ ਦਾ ਬੱਚਾ ਬੱਚਾ ਬਜ਼ੁਰਗ ਸਾਰੇ ਇਕਮੁੱਠਤਾ ਚਾਹੁੰਦੇ ਹੈ, ਅਤੇ ਕਿਸੇ, ਮੈਂ ਕਹਿੰਦਾ ਕਿਸੇ ਆਗੂ ਦੀ ਜਾਂ ਕਿਸੇ ਨੌਜਵਾਨ ਦੀ ਈਗੋ ਆਹ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਤੋਂ ਉੱਪਰ ਨਹੀਂ ਹੈਗੀ, ਅਤੇ ਲੋਕ ਕਦੇ ਇਹੋ ਜਿਹੇ ਬੰਦਿਆਂ ਨੂੰ ਮਾਫ਼ ਨਹੀਂ ਕਰਨਗੇ। ਹੁਣ ਅੰਦਰਲੀਆਂ ਗੱਲਾਂ ਦਾ ਬਹੁਤ ਨੇੜਿਓਂ ਪਤਾ ਹੈਗਾ, ਪਰ ਮੈਂ ਚਾਹੁੰਦਾ ਵੀ ਇਹ ਅਜੇ ਆਪਾਂ ਨਾ ਕਰੀਏ, ਅਸੀਂ ਹੱਥ ਬੰਨ ਕੇ ਹੀ ਕਹਿ ਰਹੇ ਹਾਂ ਵੀ ਹਟ ਜਾਓ, ਤੁਸੀਂ ਸ਼ਰਤਾਂ ਰੱਖਦੇ ਹੋ ਵੀ ਲੱਖਾ ਆਵੇ, ਆਹ ਸਾਡੀਆਂ ਸ਼ਰਤਾਂ ਨੇ। ਜਿਵੇਂ ਇੱਕ ਬੰਦੇ ਨੇ ਕੱਲ੍ਹ ਬਿਆਨ ਦਿੱਤਾ, ਉਹ ਕਹਿੰਦਾ ਮਾਫ਼ੀ ਮੰਗੇ ਸਾਤੋਂ, ਵੀ ਮਾਫ਼ੀ ਨੂੰ ਤੁਸੀਂ ਯਾਰ ਕਿਹੜੇ ਜੱਜ ਹੋ ਜਿਹੜੀਆਂ ਤੁਸੀਂ ਗਲਤੀਆਂ ਕੀਤੀਆਂ, ਫਿਰ ਉਹ ਮਾਫ਼ੀ ਕਿੱਥੋਂ ਮੰਗੋਗੇ ਤੁਸੀਂ? ਤੁਸੀਂ ਅਜੇ ਜੰਗ ਚੱਲ ਰਿਹਾ, ਤੁਸੀਂ ਉੱਥੇ ਖਿਤਾਬ ਦਿੱਤੇ ਗਦਾਰ ਹੈ, ਧਿਮਕਾ ਇਮਕਾ, ਗਦਾਰ ਕੌਣ ਹੈ, ਵਫ਼ਾਦਾਰ ਕੌਣ ਹੈ, ਫੈਸਲਾ ਤਵਰੀਖ ਕਰੂਗੀ, ਤੁਸੀਂ ਪਹਿਲਾਂ ਹੀ ਬੋਲਣ ਲੱਗ ਗਏ ਬਿਨਾਂ ਮਤਲਬ ਤੋਂ, ਲੋਕਾਂ ਨੂੰ ਭੜਕਾਉਣ ਲੱਗ ਗਏ। ਕੋਈ ਮਸਲਾ ਨਹੀਂ ਹੈਗਾ ਇੱਥੇ, ਅਸੀਂ ਸਾਰੇ ਇਕਮੁੱਠਤਾ ਚਾਹੁੰਦੇ ਹਾਂ, ਇਕਮੁੱਠਤਾ ਨਾਲ ਇਹ ਲੜਾਈ ਲੜਨ, ਲੱਖਾ ਸਧਾਣਾ ਹੋਵੇ, ਦੀਪ ਸੁੱਧੂ ਹੋਵੇ, ਕੋਈ ਹੋਵੇ, ਸਾਰੇ ਸਾਡੇ ਆਪਣੇ ਹੈ, ਕਿਸੇ ਨੇ ਕੋਈ ਗੁਨਾਹ ਨਹੀਂ ਕੀਤਾ ਹੈਗਾ। ਮਤਲਬ ਤੋਂ ਐਵੇਂ
तरीके वखो वखरे होंगे साडिया सारिया धिर अपनिया ने साडे अज जिहड़े संयुक्त मोर्चे की स्टेज भी साडी स्टेज है किसान मजदूर संघर्ष कमेटी वाली भी साडी है टिकरी बार्डर वाली भी साडी है नौजवानों के इकट्ठ भी साडे है साडा तां मसला किसानी का ये पता नहीं किहड़े चौधर के चक्कर तुरे फिरदे आं असीं कादी चौधर रह जूगी सारिआं नूं गुलाम बना लैणा उन्होंने आके चौधरां कादी ते करांगे किहड़ियां साडियां जूनियर नूं कोई पुछूगा किहड़े साडे नौजवानां नूं कोई पुछूगा कोई सोचदा मेरे तां जी फैन ही बहुत ने मेरा केडर वड्डा है केडर वड्डा फिर उत्थे सारिआं तों ਉਹ ਮਤਲਬ ਮਜ਼ਦੂਰੀ ਕਰਾਇਆ ਕਰਨਗੇ ਤੁਸੀਂ ਵੱਡੇ ਲਾਣੇਦਾਰ ਬਣ ਕੇ ਵਗ ਜਾਇਆ ਕਰੋ ਉਹਨਾਂ ਦੇ ਫਿਰ ਕੰਮ ਕਰਨ ਵਾਸਤੇ ਕੋਈ ਹੰਕਾਰ ਨਾ ਕਰੋ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਭਰਾ ਬਣ ਜਾਓ ਦਿਲ ਇਕੱਲੇ ਮੋਢੇ ਨਾ ਮਿਲਾਓ ਹੱਥ ਨਾ ਮਿਲਾਓ ਦਿਲ ਮਿਲਾ ਲਓ ਮੋਦੀ ਕੇ ਖਿਲਾਫ਼ ਇਕੱਠੇ ਹੋ ਜਾਓ ਫਿਰ ਆਪਾਂ ਇਹ ਜੰਗ ਜਿੱਤ ਲਾਂਗੇ ਇਹ ਜੰਗ ਅਜੇ ਗੱਲਾਂ ਨੇ ਜਿੱਤ ਲਾਂਗੇ ਪੱਕੇ ਫੱਟੇ ਚੱਕ ਦਾਂਗੇ ਇਹ ਅਜੇ ਗੱਲਾਂ ਨੇ ਉਹ ਗਰਾਊਂਡ 'ਤੇ ਤੁਹਾਡੀ ਇੱਕ ਗੱਲ ਨਹੀਂ ਅਜੇ ਮੰਨਣ ਨੂੰ ਤਿਆਰ ਹੋ ਇਹ ਤਾਂ ਮੰਨੂੰਗਾ ਜੇ ਇਕਮੁੱਠ ਹੋਵਾਂਗੇ ਸੱਦਿਆ ਕਿਸੇ ਨੂੰ ਕਿਸੇ ਨੇ ਨਹੀਂ ਹੁੰਦਾ ਇਹ ਸਾਡਾ ਸੱਦਾ ਜਿਹੜਾ ਹੈਗਾ ਆਪਣੇ ਆਪ ਮੁਹਾਰੇ ਲੋਕ ਗਏ ਸੱਦਣਾ ਕਿਹਨੇ ਸੀਗਾ ਸੱਦਣ ਨੂੰ ਕਿਹੜਾ ਇਹ ਕਿਸੇ ਦੇ ਵਿਆਹ ਧਰਿਆ ਹੋਇਆ ਸੀ ਵੀ ਤੁਹਾਨੂੰ ਕਾਰਡ ਨਹੀਂ ਦਿੱਤਾ ਤੂੰ ਚਲੇ ਗਏ ਸਾਡਾ ਸਭ ਦਾ ਹੀ ਹੱਕ ਹੈ ਸਾਰੇ ਭੈਣ ਭਰਾਵਾਂ ਦਾ ਮੈਂ ਤਾਂ ਕਹਿੰਦਾ ਕਿੰਨੀ ਖੁਸ਼ੀ ਦੀ ਗੱਲ ਹੈ ਇੱਕ ਇੰਨੀ ਵਧੀਆ ਸਟੇਜ ਦੇ ਉੱਤੇ ਉੱਥੇ ਮੈਂ ਵੇਖ ਕੇ ਆਇਆ ਸਿੱਖ ਪਹਿਲਾਂ ਗੁਰਬਾਣੀ ਦਾ ਪਾਠ ਕਰਦਾ ਸਿੱਖਾਂ ਦੀ ਗੁਰੂ ਗ੍ਰੰਥ ਸਾਹਿਬ 'ਚ ਆਸਥਾ ਹੈ ਅਤੇ ਸਾਡੇ ਮੁਸਲਿਮ ਭਰਾ ਉਸੇ ਸਟੇਜ 'ਤੇ ਬਹਿ ਕੇ ਨਮਾਜ਼ ਪੜ੍ਹਦੇ ਸਾਡੇ ਹਿੰਦੂ ਵੀਰ ਹਨੂੰਮਾਨ ਚਾਲੀਸਾ ਪੜ੍ਹਦੇ ਆ ਇਹ ਕਿੱਡੀ ਵੱਡੀ ਚਪੇੜ ਮਾਰ ਰਹੇ ਹੋ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਉਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਤੁਹਾਨੂੰ ਧਰਮਾਂ ਦੇ ਨਾਂ 'ਤੇ ਆਪੋ 'ਚ ਵੰਡਦੀਆਂ ਰਹੀਆਂ ਹੁਣ ਤੱਕ ਉਹਨਾਂ ਦੇ ਕਿੱਡੀ ਧੋਤੇ ਮੂੰਹ 'ਤੇ ਚਪੇੜ ਹੈ ਜਦੋਂ ਇੱਕੋ ਸਟੇਜ 'ਤੇ ਪਾਠ ਵੀ ਹੋ ਰਿਹਾ ਨਮਾਜ਼ ਵੀ ਹੋ ਰਹੀ ਆ ਚਾਲੀਸਾ ਵੀ ਹੋ ਰਿਹਾ ਸਾਰੇ ਅਸੀਂ ਇਕਮੁੱਠ ਹੋ ਗਏ ਸਾਡੇ ਵਿਚਾਰਧਾਰਕ 100 ਵੱਖਰੇਵੇਂ ਹੋਣਗੇ ਪਰ ਇਸ ਮਸਲੇ ਦੇ ਉੱਤੇ ਅਸੀਂ ਇਕਮੁੱਠ ਹਾਂ ਇਹ ਰੋਟੀ ਦਾ ਮਸਲਾ ਹੈ ਹੋਂਦ ਦਾ ਮਸਲਾ ਹੈ ਅਤੇ ਅਸੀਂ ਆਪ ਸਾਡੇ ਕੋਲ ਬਿਲਕੁਲ ਟਾਈਮ ਨਹੀਂ ਚਾਹੀਦਾ ਅਸੀਂ ਇੱਕ ਦੂਜੇ ਨਾਲ ਲੜੀਏ ਸਾਨੂੰ ਫੋਕਸ ਮੋਦੀਆਂ ਦੇ ਉੱਤੇ ਰੱਖਣਾ ਪਊਗਾ ਉਹਨਾਂ ਨੂੰ ਨਾ ਤਾਂ ਇਤਿਹਾਸ ਨੇ ਮਾਫ਼ ਕਰਨਾ ਨਾ ਅੰਦੋਲਨ ਨੇ ਮਾਫ਼ ਕਰਨਾ ਤੁਸੀਂ ਦੇਖਦੇ ਜਾਇਓ ਜੇ ਉਹ ਆਪਣੀ ਹਿੰਡ ਨਹੀਂ ਛੱਡਦੇ ਉਹਨਾਂ ਨੂੰ ਪਾਸੇ ਕਰ ਦੇਣਾ ਲੋਕਾਂ ਨੇ ਹਾਂਜੀ ਉਹਨਾਂ ਨੂੰ ਕਿਹਨੇ ਪੁੱਛਣਾ ਇਸ ਕਰਕੇ ਕੋਈ ਵੀ ਬੰਦਾ ਜਿਹੜਾ ਇਸ ਅੰਦੋਲਨ ਵਿੱਚ ਫੁੱਟ ਪਾਉਣ ਦੀ ਯਤਨ ਕਰੂਗਾ ਭਾਵੇਂ ਉਹ ਮੇਰੇ ਵਾਂਗ ਕੋਈ ਇਸ ਲਿਬਾਸ ਦੇ ਵਿੱਚ ਸਿੱਖੀ ਦੇ ਲਿਬਾਸ ਵਿੱਚ ਹੋਵੇ ਕੋਈ ਵੱਡਾ ਆਗੂ ਹੋਵੇ ਕੋਈ ਹੋਵੇ ਲੋਕ ਉਹਨੂੰ ਮਾਫ਼ ਨਹੀਂ ਕਰਨਗੇ ਲੋਕ ਉਹਨੂੰ ਦਰਕਿਨਾਰ ਕਰ ਦੇਣਗੇ ਮੈਨੂੰ ਤਾਂ ਇਸ ਗੱਲ ਦਾ ਵੀ ਬੜਾ ਇੱਕ ਗੱਲੋਂ ਅਫਸੋਸ ਹੁੰਦਾ ਯਾਰ ਬਜ਼ੁਰਗ ਬਾਪੂ ਹਰਦੀਪ ਸਿੰਘ ਡਿਡਵਾ ਜਿਹਦਾ 25 ਸਾਲ ਦਾ ਪੋਤਾ ਸ਼ਹੀਦ ਹੋ ਗਿਆ ਅਤੇ ਉਹ ਤੁਹਾਡੇ ਅੱਗੇ ਹੱਥ ਬੰਨਦਾ ਫਿਰਦਾ ਕਦੇ ਨੌਜਵਾਨਾਂ ਅੱਗੇ ਵੀ ਪੁੱਤ ਚੁੱਪ ਕਰ ਜਾਓ ਕੋਈ ਨਾ ਇਕੱਠੇ ਹੋ ਜਾਓ ਕਦੇ ਕਦੇ ਬਜ਼ੁਰਗ ਆਗੂ ਆ ਗਏ ਵੀ ਕੋਈ ਨਾ ਆਪਣੇ ਹੀ ਨੇ ਉਹਨੇ ਫਿਰ ਕੀ ਲੈਣਾ ਜੀ ਨਿੱਜੀ ਤੌਰ 'ਤੇ ਕਿਸੇ ਤੋਂ ਸੋ ਇਹੋ ਜਿਹੇ ਬੰਦਿਆਂ ਦੀ ਸੁਹਿਰਦ ਬੰਦਿਆਂ ਦੀ ਸਾਨੂੰ ਗੱਲ ਸੁਣਨੀ ਪਊਗੀ ਅਸੀਂ ਇਕਮੁੱਠ ਬਸ ਏਕਾ ਬਹੁਤ ਜ਼ਰੂਰੀ ਹੈ ਕੋਈ ਚੌਧਰਾਂ ਦਾ ਮਸਲਾ ਨਾ ਸਮਝੋ ਚੌਧਰਾਂ ਤੁਹਾਡੀਆਂ ਇੱਥੇ ਹੀ ਰਹਿ ਜਾਣੀਆਂ ਨੇ ਮਤਲਬ ਆਉਣ ਵਾਲੀਆਂ ਪੀੜ੍ਹੀਆਂ ਨੇ ਮਾਫ਼ ਨਹੀਂ ਕਰਨਾ ਆਪਾਂ ਨੂੰ ਕਿਸੇ ਨੂੰ ਵੀ ਜੇ ਆਪਾਂ ਇਹੀ ਕੰਮਾਂ 'ਤੇ ਰਹਿ ਗਏ ਉਹ ਮਾਫ਼ੀ ਮੰਗੇ ਆਹ ਮਾਫ਼ੀ ਮੰਗੇ ਅਤੇ ਮਤਲਬ ਗਲਤੀਆਂ ਹੋਈਆਂ ਨੇ ਦੋਵੇਂ ਪਾਸਿਓਂ ਥੋੜ੍ਹੀਆਂ ਥੋੜ੍ਹੀਆਂ ਗਲਤੀਆਂ ਹੋ ਗਈਆਂ ਪਰ ਕੋਈ ਗੱਲ ਨਹੀਂ ਸੁਧਾਰ ਲਈਏ ਇਹ ਨਾ ਹੋਵੇ 26 ਜਨਵਰੀ ਤੋਂ ਅੱਜ ਤੱਕ ਅਸੀਂ ਆਪੋ ਵਿੱਚ ਹੀ ਕੁੱਕੜ ਖੇਡਾਈ ਜਾਂਦੇ ਹਾਂ ਉਹ ਉਹਨਾਂ ਨੂੰ ਕਹਿੰਦਾ ਇਹ ਮਾੜੇ ਆ ਇਹ ਮਾੜੇ ਆ ਅਤੇ ਉਹ ਮੋਦੀ ਕਹਿ ਟੱਬਰ ਉਹ BJP ਦਾ ITC ਤਾੜੀਆਂ ਮਾਰਦਾ ਹੋਊਗਾ ਸਾਡੀ ਕੁੱਕੜ ਖੇ ਨੂੰ ਵੇਖ ਕੇ ਖੇਡਾਉਣੀ ਬੰਦ ਕਰੋ ਰੱਬ ਦੇ ਵਾਸਤੇ ਬੰਦੇ ਦੇ ਪੁੱਤ ਬਣ ਕੇ ਮੋਦੀ ਕਹਿੰਦੇ ਫੋਕਸ ਕਰੋ ਇਹ ਕਾਲੇ ਕਾਨੂੰਨ ਨੂੰ ਰੱਦ ਕਰਾਉਣ ਵਾਲੇ ਪਾਸੇ ਤੁਰੀ ਸੋ ਦੋਸਤੋ ਭਾਈ ਹਰਜਿੰਦਰ ਸਿੰਘ ਜੀ ਮਾਝੀ ਜੀ ਨੇ ਜੋ ਵੀ ਵਿਚਾਰ ਪੇਸ਼ ਕੀਤੇ ਨੇ ਉਸ ਬਾਰੇ ਤੁਹਾਡੀ ਕੀ ਰਾਏ ਹੈ ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਕੇ ਜਾਣਾ ਅਤੇ ਇਸ ਦੇ ਨਾਲ ਹੀ ਅੱਜ ਦੇ ਅਪਡੇਟਸ ਦੀ ਲੜੀ ਦੇ ਵਿੱਚ ਇੰਨਾ ਹੀ ਮਿਲਾਂਗੇ ਜਲਦ ਹੋਰ ਤਾਜ਼ਾ ਅਪਡੇਟਸ ਦੇ ਨਾਲ ਉਨੇ ਸਮੇਂ ਤੱਕ ਲਈ ਤੁਸੀਂ ਬਣੇ ਰਹੋ ਲਿਮਿਟਡ ਗਿਆਨ ਦੇ ਨਾਲ ਪੰਜਾਬੀ ਮਿਊਜ਼ਿਕ ਅਤੇ ਫਿਲਮ ਇੰਡਸਟਰੀ ਦੇ ਅਪਡੇਟਸ ਕਿਸਾਨੀ ਸੰਘਰਸ਼ ਨਾਲ ਜੁੜੀਆਂ ਹੋਈਆਂ ਤਾਜ਼ਾ ਖਬਰਾਂ ਅਤੇ ਹੋਰ ਸੋਸ਼ਲ ਨਿਊਜ਼ ਸਭ ਤੋਂ ਪਹਿਲਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਤੁਹਾਡਾ ਹੀ ਆਪਣਾ ਚੈਨਲ ਲਿਮਿਟਡ ਗਿਆਨ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਨਾਲ ਵਾਲੀ ਨੋਟੀਫਿਕੇਸ਼ਨ ਬੈਲ 'ਤੇ ਕਲਿੱਕ ਕਰਕੇ ਆਲ 'ਤੇ ਜ਼ਰੂਰ ਸਿਲੈਕਟ ਕਰ ਲਿਓ ਤਾਂ ਕਿ ਸਾਡੀ ਹਰ ਇੱਕ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ ਸੋ ਦੋਸਤੋ ਇੱਥੇ ਫਿਲਹਾਲ ਹੁਣ ਸਾਨੂੰ ਦਿਓ ਇਜਾਜ਼ਤ ਮਿਲਦੇ ਹਾਂ ਜਲਦ ਥੈਂਕ ਯੂ ਧੰਨਵਾਦ ਟੇਕ ਕੇਅਰ।